ਕੀ ਤੁਹਾਨੂੰ ਕਦੇ ਲੱਗਿਆ ਹੈ ਕਿ ਤੁਸੀਂ ਜ਼ਿੰਦਗੀ ਵਿੱਚ ਲੇਟ ਹੋ ਗਏ ਹੋ? ਕੀ ਤੁਹਾਨੂੰ ਲੱਗਦਾ ਹੈ ਕਿ ਹੋਰ ਲੋਕ ਤੁਹਾਡੇ ਨਾਲੋਂ ਕਾਫੀ ਅੱਗੇ ਨਿਕਲ ਗਏ ਹਨ? ਕੀ ਤੁਸੀਂ ਕਦੇ ਆਪਣੇ ਆਪ ਨੂੰ ਕਿਹਾ ਹੈ, ਸ਼ਾਇਦ ਹੁਣ ਬਹੁਤ ਦੇਰ ਹੋ ਚੁੱਕੀ ਹੈ? ਜੇ ਹਾਂ, ਤਾਂ ਅੱਜ ਇਹ ਵੀਡੀਓ ਤੁਹਾਡੇ ਲਈ ਹੈ। ਅੱਜ ਮੈਂ ਤੁਹਾਡੇ ਨਾਲ ਬਹੁਤ ਸਾਧਾਰਨ ਪਰ ਬਹੁਤ ਹੀ ਡੂੰਘੀ ਗੱਲ ਸਾਂਝੀ ਕਰਨਾ ਚਾਹੁੰਦੀ ਹਾਂ। ਦੇਰ ਨਾਲ ਸ਼ੁਰੂ ਕਰਨਾ ਗਲਤ ਨਹੀਂ ਹੁੰਦਾ, ਪਰ ਹਾਰ ਮੰਨ ਲੈਣਾ ਜ਼ਰੂਰ ਗਲਤ ਹੁੰਦਾ ਹੈ। ਅਸੀਂ ਆਪਣੀ ਜ਼ਿੰਦਗੀ ਵਿੱਚ ਅਕਸਰ ਛੋਟੀਆਂ-ਛੋਟੀਆਂ ਗਲਤੀਆਂ ਦੇ ਕਰਕੇ ਖੁਦ ਨੂੰ ਪਿੱਛੇ ਕਰ ਲੈਂਦੇ ਹਾਂ, ਜਿਵੇਂ ਕਿ ਤੁਲਨਾ ਕਰਨ ਦੀ ਗਲਤੀ। ਜੀ ਹਾਂ, ਸਭ ਤੋਂ ਵੱਡੀ ਗਲਤੀ ਤੁਲਨਾ ਦੀ ਹੁੰਦੀ ਹੈ। ਅਸੀਂ ਆਪਣੀ ਜ਼ਿੰਦਗੀ ਦੀ ਤੁਲਨਾ ਦੂਸਰਿਆਂ ਨਾਲ ਕਰਨਾ ਸ਼ੁਰੂ ਕਰ ਦਿੰਦੇ ਹਾਂ, ਜਿਵੇਂ ਕਿ ਕੋਈ 25 ਵਿੱਚ ਸੈਟਲ ਹੋ ਗਿਆ ਅਤੇ ਕੋਈ 30 ਵਿੱਚ ਘਰ ਲੈ ਲਿਆ। ਕੋਈ 22 ਵਿੱਚ ਹੀ ਕਮਾਈ ਕਰਨਾ ਸ਼ੁਰੂ ਕਰ ਗਿਆ ਅਤੇ ਅਸੀਂ ਖੁਦ ਨੂੰ ਪੁੱਛਦੇ ਹਾਂ ਕਿ ਮੈਂ ਕਿਉਂ ਪਿੱਛੇ ਰਹਿ ਗਈ। ਪਰ ਸੱਚ ਕੀ ਹੈ? ਸੱਚ ਇਹ ਹੈ ਕਿ ਹਰ ਇੱਕ ਇਨਸਾਨ ਦੀ ਆਪਣੀ ਟਾਈਮਲਾਈਨ ਵੱਖਰੀ ਹੁੰਦੀ ਹੈ। ਹਰ ਵਿੱਚ ਇੱਕ ਦਿਨ ਨਹੀਂ ਉੱਗਦਾ। ਕੁਝ ਬੂਟੇ ਜਲਦੀ ਫੁੱਲ ਦਿੰਦੇ ਹਨ ਅਤੇ ਕੁਝ ਦਰਖਤ ਬਣਨ ਵਿੱਚ ਸਮਾਂ ਲੈਂਦੇ ਹਨ, ਪਰ ਜਦੋਂ ਉਹ ਬਣਦੇ ਹਨ ਤਾਂ ਛਾਂ ਵੀ ਵੱਡੀ ਦਿੰਦੇ ਹਨ। ਦੂਸਰੀ ਗਲਤੀ, ਦੇਰ ਨਾਲ ਸ਼ੁਰੂ ਕਰਨ ਦਾ ਡਰ। ਸਮਾਜ ਸਾਨੂੰ ਕੀ ਸਿਖਾਉਂਦਾ ਹੈ? ਇਸ ਉਮਰ ਵਿੱਚ ਤੈਨੂੰ ਇਹ ਕਰ ਲੈਣਾ ਚਾਹੀਦਾ ਸੀ, ਹੁਣ ਕੀ ਫਾਇਦਾ, ਹੁਣ ਤਾਂ ਦੇਰ ਹੋ ਚੁੱਕੀ ਹੈ। ਨਹੀਂ, ਜੇ ਤੁਸੀਂ 30 ਵਿੱਚ ਸ਼ੁਰੂਆਤ ਕਰਦੇ ਹੋ ਤਾਂ ਇਹ ਹਿੰਮਤ ਹੈ। ਜੇ ਤੁਸੀਂ 35 ਵਿੱਚ ਆਪਣਾ ਸੁਪਨਾ ਫੋਲੋ ਕਰਦੇ ਹੋ ਤਾਂ ਇਹ ਜਜ਼ਬਾ ਹੈ। ਜੇ ਤੁਸੀਂ 40 ਵਿੱਚ ਵੀ ਖੜ੍ਹੇ ਹੋ ਕੇ ਕਹਿੰਦੇ ਹੋ ਮੈਂ ਹਾਰ ਨਹੀਂ ਮੰਨੂਗਾ ਜਾਂ ਮੰਨੂਗੀ, ਇਹ ਅਸਲੀ ਜਿੱਤ ਹੈ। ਅਸਲ ਹਾਰ ਕੀ ਹੈ? ਦੇਰ ਨਾਲ ਸ਼ੁਰੂ ਕਰਨਾ ਹਾਰ ਨਹੀਂ ਹੈ। ਅਸਲ ਹਾਰ ਉਹ ਹਾਰ ਹੈ ਜਦੋਂ ਤੁਸੀਂ ਲੋਕਾਂ ਦੀਆਂ ਗੱਲਾਂ ਸੁਣ ਕੇ ਰੁਕ ਜਾਂਦੇ ਹੋ, ਜਦੋਂ ਤੁਸੀਂ ਡਰ ਕਰਕੇ ਕੋਸ਼ਿਸ਼ ਕਰਨੀ ਛੱਡ ਦਿੰਦੇ ਹੋ, ਜਦੋਂ ਤੁਸੀਂ ਆਪਣੇ ਆਪ 'ਤੇ ਵਿਸ਼ਵਾਸ ਕਰਨਾ ਛੱਡ ਦਿੰਦੇ ਹੋ। ਹਾਰ ਸਮਾਂ ਨਹੀਂ ਦਿੰਦਾ, ਹਾਰ ਤਾਂ ਸਾਡਾ ਮਨ ਦਿੰਦਾ ਹੈ। ਚਲੋ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਇਮੋਸ਼ਨਲ ਕਹਾਣੀ ਸੁਣਾਉਂਦੀ ਹਾਂ। ਇੱਕ ਕਿਸਾਨ ਸੀ, ਉਸਨੇ ਬੀਜ ਥੋੜ੍ਹੀ ਦੇਰ ਨਾਲ ਬੋਏ। ਲੋਕਾਂ ਨੇ ਕਿਹਾ ਹੁਣ ਕੀ ਫਾਇਦਾ, ਪਰ ਉਸਨੇ ਮਿਹਨਤ ਕਰਨੀ ਨਹੀਂ ਛੱਡੀ। ਪਾਣੀ ਦਿੱਤਾ, ਖੇਤ ਦੀ ਦੇਖਭਾਲ ਵੀ ਕੀਤੀ ਅਤੇ ਧੀਰਜ ਵੀ ਰੱਖਿਆ। ਇੱਕ ਦਿਨ ਉਸ ਦੀ ਫਸਲ ਸਭ ਤੋਂ ਵਧੀਆ ਨਿਕਲੀ। ਕਿਉਂ? ਕਿਉਂਕਿ ਉਸਨੇ ਦੇਰ ਨੂੰ ਆਪਣੀ ਕਿਸਮਤ ਨਹੀਂ ਬਣਾਇਆ। ਉਸਨੇ ਹਾਰ ਨੂੰ ਆਪਣੇ ਮਨ ਵਿੱਚ ਕਾਰ ਨਹੀਂ ਬਣਾਉਣ ਦਿੱਤਾ। ਜੇ ਤੁਸੀਂ ਅੱਜ ਇਹ ਵੀਡੀਓ ਦੇਖ ਰਹੇ ਹੋ ਤਾਂ ਸ਼ਾਇਦ ਤੁਸੀਂ ਵੀ ਕਿਸੇ ਨਵੀਂ ਸ਼ੁਰੂਆਤ ਬਾਰੇ ਸੋਚ ਰਹੇ ਹੋ। ਸ਼ਾਇਦ ਤੁਸੀਂ ਕੁਝ ਨਵਾਂ ਸਿੱਖਣਾ ਚਾਹੁੰਦੇ ਹੋ। ਸ਼ਾਇਦ ਤੁਸੀਂ ਆਪਣਾ ਛੋਟਾ ਜਿਹਾ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਹੋ। ਸ਼ਾਇਦ ਤੁਸੀਂ YouTube 'ਤੇ ਚੈਨਲ ਬਣਾਉਣਾ ਚਾਹੁੰਦੇ ਹੋ। ਸ਼ਾਇਦ ਤੁਸੀਂ ਆਪਣੀ ਜ਼ਿੰਦਗੀ ਬਦਲਣਾ ਚਾਹੁੰਦੇ ਹੋ। ਪਰ ਇੱਕ ਆਵਾਜ਼ ਜੋ ਕਿ ਤੁਹਾਨੂੰ ਰੋਕਦੀ ਹੈ, ਹੁਣ ਦੇਰ ਤਾਂ ਨਹੀਂ ਹੋ ਗਈ? ਮੈਨੂੰ ਲੋਕ ਕੀ ਕਹਿਣਗੇ? ਕੀ ਮੈਂ ਸਫਲ ਹੋ ਪਾਊਂਗੀ ਜਾਂ ਪਾਊਂਗਾ? ਅੱਜ ਉਸ ਆਵਾਜ਼ ਨੂੰ ਜਵਾਬ ਦਿਓ। ਕਹੋ ਮੈਂ ਲੇਟ ਨਹੀਂ ਹਾਂ, ਮੈਂ ਤਾਂ ਆਪਣੇ ਸਮੇਂ 'ਤੇ ਹਾਂ। ਸਫਲਤਾ ਇੱਕ ਦਿਨ ਵਿੱਚ ਨਹੀਂ ਮਿਲਦੀ। ਹਰ ਦਿਨ ਦੀ ਛੋਟੀ ਕੋਸ਼ਿਸ਼ ਮਿਲ ਕੇ ਹੀ ਇੱਕ ਵੱਡੀ ਕਹਾਣੀ ਬਣਦੀ ਹੈ। ਅੱਜ ਇੱਕ ਛੋਟਾ ਕਦਮ ਚੁੱਕੋ, ਇੱਕ ਨਵੀਂ ਸਕਿੱਲ ਸਿੱਖੋ, ਇੱਕ ਨਵੀਂ ਵੀਡੀਓ ਬਣਾਓ, ਇੱਕ ਨਵੀਂ ਯੋਜਨਾ ਲਿਖੋ, ਇੱਕ ਫੈਸਲਾ ਲਓ। ਯਾਦ ਰੱਖੋ, ਜ਼ਿੰਦਗੀ ਰੇਸ ਨਹੀਂ ਹੈ, ਇਹ ਸਫ਼ਰ ਹੈ ਅਤੇ ਸਫ਼ਰ ਵਿੱਚ ਸਭ ਤੋਂ ਜ਼ਰੂਰੀ ਗੱਲ ਹੈ ਰੁਕਣਾ ਨਹੀਂ। ਅੱਜ ਆਪਣੇ ਨਾਲ ਇੱਕ ਵਾਅਦਾ ਕਰੋ, ਮੈਂ ਆਪਣੇ ਸੁਪਨਿਆਂ ਨੂੰ ਉਮਰ ਨਾਲ ਨਹੀਂ ਤੋਲਾਂਗੀ ਜਾਂ ਤੋਲਾਂਗਾ। ਮੈਂ ਲੋਕਾਂ ਦੀ ਸੋਚ ਨਾਲ ਆਪਣੇ ਫੈਸਲੇ ਨਹੀਂ ਬਦਲਾਂਗੀ। ਮੈਂ ਡਰ ਦੇ ਨਾਲ ਆਪਣਾ ਭਵਿੱਖ ਨਹੀਂ ਲਿਖਾਂਗੀ, ਕਿਉਂਕਿ ਦੇਰ ਨਾਲ ਸ਼ੁਰੂ ਕਰਨਾ ਗਲਤ ਨਹੀਂ, ਪਰ ਹਾਰ ਮੰਨ ਲੈਣਾ ਜ਼ਰੂਰ ਗਲਤ ਹੈ। ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਗਲੀ ਵੀਡੀਓ ਵਿੱਚ ਮਿਲਦੇ ਹਾਂ ਇੱਕ ਨਵੀਂ ਉਡਾਨ ਦੇ ਨਾਲ। ਧੰਨਵਾਦ।